ਪਿੱਛੇ ਜੇ ਨਾ ਇੱਕ ਵਾਰੀ ਇੱਕ ਗੀਤ ਸੁਣਿਆ ਕਹਿੰਦੇ ਮਾਂ ਮੈਂ ਮੁੜ ਨਹੀਂ ਪੇਕੇ ਆਉਣਾ ਪੇਕੇ ਹੁੰਦੇ ਮਾਵਾਂ ਨਾਲ ਮੇਰਾ ਪੇਕੇ ਆਉਣ ਨੂੰ ਕਹਿੰਦੇ ਜੀ ਨਹੀਂ ਕਰਦਾ ਪੇਕੇ ਤੇ ਮਾਂ ਨਾਲ ਹੁੰਦੇ ਆ ਤੇ ਮਾਂ ਹੈ ਨਹੀਂ ਤੇ ਪੇਕੇ ਕਾਹਦੇ ਹੋਏ ਤੇ ਪੇਕੇ ਕਿਉਂ ਮਾਂ ਨਾਲ ਹੁੰਦੇ ਕਿਉਂਕਿ ਮਾਂ ਯਾਦ ਕਰਦੀ ਹੁੰਦੀ ਹੈ ਮਾਂ ਚੇਤੇ ਕਰਦੀ ਹੈ ਮਾਂ ਕਹਿੰਦੀ ਕਦੋਂ ਆਉਣਾ ਕਦੋਂ ਆਉਣਾ ਕਦੋਂ ਆਉਣਾ ਮਾਂ ਨਾ ਹੋਵੇ ਫਿਰ ਤੁਸੀਂ ਕਾਹਦਾ ਜਾਣਾ ਫਿਰ ਉਹ ਗੱਲ ਹੀ ਨਹੀਂ ਰਹਿੰਦੀ ਮਾਂ ਤੋਂ ਬਿਨਾਂ ਤੇ ਉਹ ਗੱਲ ਹੀ ਨਹੀਂ ਬਣਦੀ ਮਾਂ ਯਾਦ ਕਰਦੀ ਹੈ ਮਾਂ ਨਾਲ ਪਿਆਰ ਹੁੰਦਾ ਹੈ ਜਿੱਥੇ ਕੋਈ ਖਿੱਚ ਹੋਵੇ ਫਿਰ ਜਾਣ ਨੂੰ ਜੀ ਕਰਦਾ ਮੈਂ ਸਾਲ 'ਚ ਇੱਕ ਵਾਰ ਜਾਂ ਦੋ ਵਾਰ ਘਰ ਜਾਂਦਾ ਸੀ ਇੱਕ ਜਾਂ ਦੋ ਵਾਰ ਮੈਂ ਐਤਕੀ ਵੀ ਗਿਆ ਮੇਰੀ ਮਾਂ ਤੋਂ ਬਾਅਦ ਮੈਂ ਦੀਵਾਲੀ ਵੇਲੇ ਗਿਆ ਉਹਨਾਂ ਨੇ ਕਿਹਾ ਖਾਣਾ ਵੀ ਬਾਹਰੋਂ ਵੀ ਲਿਆਂਦਾ ਹੈ ਪ੍ਰਸ਼ਾਦਾ ਵੀ ਬਣਾਇਆ ਤੁਹਾਡੀ ਮਨਪਸੰਦ ਸਾਰਾ ਕੁਝ ਬਣਾਇਆ ਰੋਟੀ ਖਾ ਲਓ ਮੈਨੂੰ ਇੱਕ ਵਾਰੀ ਪੁੱਛਿਆ ਦੋ ਵਾਰੀ ਪੁੱਛਿਆ ਤਿੰਨ ਵਾਰੀ ਪੁੱਛਿਆ ਰੋਟੀ ਖਾ ਲਓ ਰੋਟੀ ਆਇਓ ਰੋਟੀ ਖਾ ਲਓ ਰੋਟੀ ਖਾ ਲਓ ਮੈਂ ਖਾ ਹੀ ਨਹੀਂ ਸਕਿਆ ਤੇ ਮੈਂ ਇਦਾਂ ਹੀ ਉੱਠ ਕੇ ਆ ਗਿਆ ਮੈਂ ਕਿਹਾ ਮੈਂ ਮੇਰੀ ਮਾਂ ਹੁੰਦੀ ਮੈਨੂੰ ਉਹਨੇ ਆਉਣੀ ਨਹੀਂ ਸੀ ਰੋਟੀ ਪਹਿਲਾਂ ਸੋ ਮਾਂ ਤੋਂ ਬਿਨਾਂ ਘਰ ਸੁੰਨਾ ਹੋ ਜਾਂਦਾ ਮਾਵਾਂ ਨਾਲ ਘਰ ਹੁੰਦੇ ਤੁਹਾਨੂੰ ਐਵੇਂ ਹੀ ਲੱਗਦੀਆਂ ਵੀ ਇਹ ਲੜਦੀ ਰਹਿੰਦੀ ਐ ਕਹਿੰਦੀ ਮੈਨੂੰ ਮਾਂ ਐ ਕਹਿੰਦੀ ਇਹ ਉਹਨਾਂ ਚਿਰ ਹੀ ਲੱਗਣਾ ਜਿੰਨਾ ਚਿਰ ਜਿਉਂਦੀ ਸਭ ਨੂੰ ਇਹ ਲੱਗਦਾ ਮਾਂ ਤੇ ਚੱਲ ਹੈਗੀ ਹੋਈ ਆ ਘਰੇ ਬੈਠੀ ਐ ਬੇਬੇ ਤੇ ਘਰੇ ਹੀ ਐ ਬੇਬੇ ਨੂੰ ਕੀ ਹੋਇਆ ਬੇਬੇ ਤੇ ਘਰੇ ਹੀ ਐ ਇਹ ਲੱਗਦਾ ਹੀ ਹੁੰਦਾ ਐ ਜਿੰਨਾ ਚਿਰ ਹੈਗੀ ਆ ਉਹਨਾਂ ਚਿਰ ਆਪਾਂ ਸਮਝ ਨਹੀਂ ਸਕਦੇ ਜਿੱਦਣ ਨਾ ਹੋਈ ਫਿਰ ਸਮਝ ਆਊ ਵੀ ਯਾਰ ਮਾਂ ਕਿੱਡੀ ਵੱਡੀ ਚੀਜ਼ ਹੈ ਮਾਂ ਵਿਹੜੇ ਦੀ ਰੌਣਕ ਹੈ ਮਾਂ ਘਰ ਦੀ ਰੌਣਕ ਹੈ ਮਾਂ ਚੌਂਕੇ ਦੀ ਰੌਣਕ ਹੈ ਮਾਂ ਸਾਡੀ ਜ਼ਿੰਦਗੀ ਦੀ ਰੌਣਕ ਹੁੰਦੀ ਮਾਂ ਮਾਂ ਹੀ ਹੁੰਦੀ ਮੈਂ ਆਪਣੀ ਜ਼ਿੰਦਗੀ 'ਚ ਪਤਾ ਨਹੀਂ ਕਿੰਨੀ ਵਾਰੀ ਮਾਂ ਦੀ ਗੱਲ ਕੀਤੀ ਮਾਂ ਦੀਆਂ ਸਾਖੀਆਂ ਸੁਣਾਈਆਂ ਪਰ ਹੁਣ ਜਦੋਂ ਮੈਂ ਮਾਂ ਦੀ ਗੱਲ ਕਰਦਾ ਨਾ ਤੇ ਇੱਕ ਵਾਰੀ ਨਾ ਇੱਕ ਗੱਲ ਸੁਣਿਓ ਕਹਿੰਦੇ ਜੀ ਪਿਆਰ ਦਾ ਹੰਝੂ ਖੱਬੀ ਅੱਖ 'ਚੋਂ ਪਹਿਲਾਂ ਆਉਂਦਾ ਖੁਸ਼ੀ ਵਾਲਾ ਸੱਜੀ ਅੱਖ 'ਚ ਆਉਂਦਾ ਮੈਂ ਸੁਣਿਆ ਤੇ ਮੈਂ ਗੱਡੀ 'ਚ ਬੈਠੇ ਨੇ ਸੁਣਿਆ ਵੀ ਪਿਆਰ ਵਾਲਾ ਸੱਜੀ 'ਚੋਂ ਆਉਂਦਾ ਤੇ ਦੁੱਖ ਵਾਲਾ ਖੱਬੀ 'ਚੋਂ ਆਉਂਦਾ ਦੁੱਖ ਵਾਲਾ ਖੱਬੀ ਅੱਖ 'ਚੋਂ ਅੱਥਰੂ ਆਉਂਦਾ ਪਹਿਲਾਂ ਖੱਬੀ ਚੋਂ ਆਉਂਦਾ ਤੇ ਮੈਂ ਇੱਕ ਮਿੰਟ ਵਿੱਚ ਕਿਹਾ ਮੈਂ ਕਿਹਾ ਠੀਕ ਕਹਿੰਦਾ ਵੀ ਬੰਦਾ ਠੀਕ ਕਹਿੰਦਾ ਮੇਰੀ ਸੱਚੀ ਖੱਬੀ ਅੱਖ ਚੋਂ ਆਇਆ ਮੈਨੂੰ ਮੇਰੇ ਨਾਲ ਬੈਠਾ ਮੇਰੇ ਨਾਲ ਦਾ ਸਾਥੀ ਵੀਰ ਕਹਿੰਦਾ ਤੁਸੀਂ ਐਡੀ ਛੇਤੀ ਚੈੱਕ ਕਰ ਵੀ ਲਿਆ ਵੀ ਖੱਬੀ ਅੱਖ ਚੋਂ ਆਉਂਦਾ ਤੁਸੀਂ ਇੱਕ ਵਾਰੀ ਇੱਕਦਮ ਵੇਖ ਵੀ ਲਿਆ ਐਡੀ ਛੇਤੀ ਅੱਥਰੂ ਕਿਵੇਂ ਆ ਗਿਆ ਮੈਂ ਕਿਹਾ ਆਉਂਦਾ ਨਹੀਂ ਸੀ ਹੁੰਦਾ ਐਡੀ ਛੇਤੀ ਅੱਥਰੂ ਨਹੀਂ ਆਉਂਦਾ ਹੁਣ ਮੇਰੇ ਕੋਲ ਇੱਕ ਤਰੀਕਾ ਮੈਂ ਜਦੋਂ ਮਾਂ ਨੂੰ ਇੱਕਦਮ ਅੱਖਾਂ ਸਾਹਮਣੇ ਉਹਦੇ ਚਿਹਰਾ ਲਿਆਉਣਾ ਅੱਖ 'ਚੋਂ ਪਾਣੀ ਆ ਪਿਆ ਹੁਣ ਨਹੀਂ ਟਾਈਮ ਲੱਗਦਾ ਅੱਖ 'ਚੋਂ ਪਾਣੀ ਲਿਆਉਣ ਦੇ ਇੱਕ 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 ਸਕਿੰਟ ਲੱਗਦਾ ਸੋ ਕਿੰਨੀਆਂ ਬੀਬੀਆਂ ਬੈਠੀਆਂ ਕਿੰਨੀਆਂ ਦੇ ਪੇਕੇ ਆ ਕਿੰਨੀਆਂ ਮਾਵਾਂ ਮਾਵਾਂ ਜਦੋਂ ਤੁਰ ਜਾਂਦੀਆਂ ਪੇਕੇ ਤੇ ਸੱਚੀ ਪੇਕੇ ਨਹੀਂ ਲੱਗਦਾ ਜਿਉਂਦੀਆਂ ਹੁੰਦੀਆਂ ਉਹਨਾਂ ਚਿਰ ਹੀ ਘਰ ਵਸਦਾ ਵਸਦੇ ਰਹਿਣ ਭਰਾ ਵਸਦੇ ਰਹਿਣ ਸਾਡੇ ਟੱਬਰ ਵਸਦੇ ਰਹਿਣ ਸਾਡੇ ਭਤੀਜੇ ਭਤੀਜੀਆਂ ਵਸਦੇ ਰਹਿਣ ਸਾਰੇ ਪਰ ਮਾਂ ਮਾਂ ਹੀ ਹੁੰਦੀ ਮਾਂ ਬਿਨਾਂ ਘਰ ਸੁੰਨਾ ਹੋ ਜਾਂਦਾ ਤੁਹਾਨੂੰ ਕੋਈ ਉਡੀਕਦਾ ਨਾ ਜਦੋਂ ਤੁਹਾਡਾ ਜਾਣ ਦਾ ਜੀ ਫੇਰ ਕਰਨਾ ਹੈ ਜਿੱਥੇ ਤੁਹਾਨੂੰ ਕੋਈ ਵੇਟ ਕਰੇ ਤੁਹਾਡਾ ਕੋਈ ਉਦੋਂ ਨਜ਼ਾਰਾ ਆਉਂਦਾ ਜਾਣ ਦਾ ਕੋਈ ਅੱਖੀਆਂ ਵਿਛਾ ਕੇ ਉਡੀਕਦਾ ਦਸ ਦਸ ਵਾਰੀ ਚਾਦਰ ਬਦਲਦਾ ਚਾਦਰ ਚੈੱਕ ਕਰਦਾ ਹੈ ਇੱਥੇ ਬਹਿਣਾ ਇੱਥੇ ਬਹਿਣਾ ਚਾਦਰ ਨਵੀਂ ਲਾਓ ਇੱਦਾਂ ਕਰੋ ਇੱਦਾਂ ਕਰੋ ਉਹ ਚਾਹ ਹੁੰਦਾ ਦਸ ਦਸ ਵਾਰੀ ਅਗਲਾ ਫੋਨ ਕਰਦਾ ਕਿੱਥੇ ਆ ਗਏ ਕਦੋਂ ਆਓਗੇ ਕਿੰਨਾ ਟਾਈਮ ਲੱਗਣਾ ਕਦੋਂ ਪਹੁੰਚੋਗੇ ਕੀ ਬਣਾਵਾਂ ਕੀ ਖਵਾਵਾਂ ਪਤਾ ਲੱਗ ਜਾਂਦਾ ਕਿੰਨਾ ਪਿਆਰ ਹੈ ਅੰਦਰ ਕਿੰਨੀ ਖਿੱਚ ਹੈ ਤਾਂ ਹੀ ਮੈਂ ਕਹਿੰਦਾ ਹੁੰਦਾ ਵੀ ਵੀਰੋ ਸਭ ਕੁਝ ਹੋ ਜਾਏ ਕਿਸੇ ਦੀ ਮਾਂ ਨੂੰ ਤੱਤੀ ਵਾਹ ਨਾ ਲੱਗੇ ਕਿਸੇ ਨੂੰ ਕੁਛ ਨਾ ਹੋ ਸਾਰਿਆਂ ਦੀਆਂ ਮਾਵਾਂ ਰਾਜ਼ੀ ਰਹਿਣ ਤੁਹਾਡੇ ਘਰ ਦੀ ਰੌਣਕ ਤੁਹਾਡੀ ਮਾਂ ਹੈ
जे तुहाडी घर वाली है तुहाडे बच्चियां दी मां है मां ते मां ही है तुहाडा चाहे तेरे बच्चियां दी मां होवे चाहे तेरी मां होवे इना बिना रौनक नहीं लगदी मावा बिना रौनक नहीं लगदी अब बड़ी सोहनी एक लाइना लिखी है मैं चाहुंदा कि तुसी सुनो बड़ी सी तेरी लोड़ नियमिए कौन परे थोड़ दी अमिये देखू ता हुण देखू केड़ा देखू ता हुण देखू केड़ा दस बुहे खड़ के रामानू लगन ना लोको गर्म हवावा कदे पुत्ता दिया मावानू लगन ना लोको गर्म हवावा कदे किसे दिया मावानू ओना दा की हाल जी जेड़े बिना मापियां पल देने तो खोले जान बुरकियां कावी टुकड़े छल देने मां दी ममता कोलों कुदरत रखे दूर बलावां नूं लगन ना लोको गर्म हवावां कदे दियां दियां मावानू लगन ना लोको गर्म हवावां कदे किसे दियां मावां साधु संत किड्डा भी होवे साधु संत किड्डा भी होवे मां तुरदी तो कुरलोंदा है देख देख हाथ पैर अपने मां दा चेता आउंदा है देख देख हाथ पैर अपने मां दा चेता आउंदा है चेता करता है मेरे हाथ मां वर्गे है मेरी उंगलां मां वर्गी है मेरे नहु मां वर्गे है मेरा नख मां वर्गा है बंदा याद करता रहता है फोटो ना लाओगे अपने हाथों का की करोगे हाथ मां वर्गे होंगे हाथों का की करोगे फोटो तो बंदा फोटो परे कर दो फोटो करके बंदा रोन लगे पिता भी इदा ही होंदा प्यो भी है मां ते है पिता भी इदा ही अच्छा सुनो बस नहीं चलदा नहीं ता फड़ के रोक लिए जी बावां नूं लगण ना लोको गर्म हवावां
कदे किसे दिया मावानू लगन नालों को गर्म हवावां कदे किसे दिया मावानू निर्वैर बथेरी दुनिया पई दुरकारे ठंडिया छावानू ਉਹਨਾਂ ਦਾ ਵੀ ਇੱਥੇ ਘਾਟਾ ਨਹੀਂ ਜਿਹੜੇ ਮਾਵਾਂ ਨੂੰ ਦੁਰਕਾਰਦੇ ਐ ਜਿਹੜੇ ਘਰੋਂ ਕੱਢਦੇ ਐ ਉਹ ਉਹਨਾਂ ਲੋਕਾਂ ਦਾ ਵੀ ਇੱਥੇ ਘਾਟਾ ਨਹੀਂ ਜਿਹੜੇ ਦੁਰਕਾਰਦੇ ਐ ਮਾਵਾਂ ਨੂੰ ਸੁਣੋ ਨਿਰਵੈਰ ਬਥੇਰੀ ਦੁਨੀਆ ਪਈ ਦੁਰਕਾਰੇ ਠੰਡੀਆਂ ਛਾਵਾਂ ਨੂੰ ਗੱਲ ਵਕੜੀ ਨੂੰ ਤਰਸਣ ਜੋ ਕਦੇ ਦੁੱਖ ਪੁੱਛੀ ਉਹਨਾਂ ਬਾਵਾਂ ਨੂੰ ਗੱਲ ਵਕੜੀ ਨੂੰ ਤਰਸਣ ਜੋ ਕਦੇ ਦੁੱਖ ਪੁੱਛੀ ਉਹਨਾਂ ਬਾਵਾਂ ਨੂੰ ਅਮੜੀ ਦੀਆਂ ਅਸੀਸਾਂ ਬਾਜੋ ਅਮੜੀ ਦੀਆਂ ਅਸੀਸਾਂ ਬਾਜੋ ਬੂਰ ਨੀ ਪੈਂਦਾ ਚਾਵਾਂ ਨੂੰ ਲੱਗਣ ਨਾਲੋਂ ਕੋ ਗਰਮ ਹਵਾਵਾਂ ਕਦੇ ਸੋਹਣੀਆਂ ਮਾਵਾਂ ਨੂੰ ਲੱਗਣ ਨਾਲੋਂ ਕੋ ਗਰਮ ਹਵਾਵਾਂ ਕਦੇ ਕਿਸੇ ਦੀਆਂ ਮਾਵਾਂ ਨੂੰ ਪਿੰਡ ਵਿੱਚ ਮੇਰੀਆਂ ਯਾਦਾਂ ਜੁੜੀਆਂ ਮੇਰਾ ਜਨਮ ਹੋਇਆ ਹੈ ਮੇਰੀ ਮਾਂ ਵਿਆਹ ਕੇ ਆਈ ਹੈ ਇੱਥੇ ਜਿੱਥੇ ਲੰਗਰ ਲੱਗਾ ਹੈ ਨਾ ਇੱਧਰ ਇੱਥੇ ਸਾਡਾ ਘਰ ਹੁੰਦਾ ਸੀ ਹੁਣ ਤੇ ਢਹਿ ਗਿਆ ਪੁਰਾਣਾ ਘਰ ਢਾ ਦਿੱਤੇ ਨਵਾਂ ਬਣ ਗਿਆ ਸਾਰਾ ਕੁਛ ਇੱਥੇ ਖੇਤ ਵਿੱਚ ਅਸੀਂ ਇੱਥੇ ਰਹਿੰਦੇ ਹੁੰਦੇ ਸਾਰਾ ਸਾਰਾ ਦਿਨ ਕੰਮ ਕਰਨਾ 40-40 ਮਜ਼ਦੂਰ ਬੰਦਿਆਂ ਦੀ ਰੋਟੀ ਬਣਾਉਣੀ ਫਟਾਫਟ ਇੰਨੀ ਸਪੀਡ ਰੱਖਣੀ ਤੇਜ਼ ਤੇਜ਼ ਕਾਲੀ ਕਾਲੀ ਮੈਂ ਗੁਰਦੁਆਰਾ ਸਾਹਿਬ ਦੇ ਇੱਥੋਂ ਕੋਲੋਂ ਲੰਘਿਆ ਮੈਂ ਸਾਈਕਲ ਚਲਾਉਣਾ ਸਿੱਖਿਆ ਸੀ ਤੇ ਮੈਂ ਕਿਹਾ ਮੈਂ ਸਾਈਕਲ ਤੇ ਬਾ ਕੇ ਲੈ ਜਾਂਦਾ ਪਿੰਡ ਮੈਂ ਪਿੰਡ ਲੈ ਗਿਆ ਮੇਰੇ ਮਗਰ ਬਵੇ ਨਾ ਕਹਿੰਦੀ ਮੈਂ ਨਹੀਂ ਬਹਿਣਾ ਮੈਨੂੰ ਸੁੱਟ ਦੇਗਾ ਮੈਂ ਕਿਹਾ ਨਹੀਂ ਮੈਂ ਬਿਠਾ ਲੈਣਾ ਤੇ ਮੈਂ ਸਾਈਕਲ ਤੇ ਬਿਠਾਇਆ ਡੰਡੇ ਤੇ ਪੈਰ ਪਹੁੰਚਦੇ ਨਹੀਂ ਸੀ ਉਦੋਂ ਛੋਟਾ ਸੀ ਤੇ ਜਦੋਂ ਚਿੱਕੜ ਆ ਗਿਆ ਉੱਥੇ ਜਾ ਕੇ ਵਿਚਾਲੇ ਅਸੀਂ ਡਿੱਗ ਪਏ ਥੱਲੇ ਤੇ ਮੂਧੜੇ ਮੂੰਹ ਸਾਰੇ ਕੱਪੜੇ ਲਿਬੜ ਗਏ ਤੇ ਮੈਨੂੰ ਵੇਖ ਕੇ ਮੈਨੂੰ ਕਹਿੰਦੀ ਆਹ ਕੀ ਕੀਤਾ ਨਾਲੇ ਤੇ ਥੋੜਾ ਝਿੜਕੇ ਵੀ ਤੇ ਬਾਅਦ ਚ ਥੋੜਾ ਜਿਹਾ ਅੱਗਾਂ ਨੂੰ ਅਸੀਂ ਆਏ ਤੇ ਹੱਸਣ ਲੱਗ ਪਈ ਚੁੰਨੀ ਵੇਖ ਵੀ ਆਪਣੇ ਨਾਲ ਕੀ ਬਣਿਆ ਆਪਾਂ ਕਿਵੇਂ ਡਿੱਗ ਪਏ ਕਦੀ ਜ਼ਿੰਦਗੀ ਦੇ ਵਿੱਚ ਸਾਡੀ ਮਾਂ ਨੇ ਸਾਨੂੰ ਥੱਪੜ ਨਹੀਂ ਮਾਰਿਆ ਕਦੇ ਝਿੜਕਿਆ ਨਹੀਂ ਮੈਨੂੰ ਮਹਾਂਪੁਰਸ਼ ਆਖਿਆ ਚੋਲਾ ਨਾ ਲਾਈ ਵਿਆਹ ਨਾ ਕਰਾਈ ਮੈਂ ਆ ਕੇ ਮਾਂ ਨੂੰ ਦੱਸਿਆ ਮੈਂ ਕਿਹਾ ਮੈਨੂੰ ਇਦਾਂ ਕਿਹਾ ਉਹਨਾਂ ਨੇ ਇੱਕ ਦੋ ਮਿੰਟ ਤੇ ਚੁੱਪ ਕਰ ਗਈ ਫਿਰ ਕਹਿੰਦੀ ਤੇਰਾ ਪਿਓ ਸ਼ਰਾਬ ਛੱਡ ਗਿਆ ਸਾਰੇ ਘਰ ਸ਼ਰਾਬ ਛੱਡ ਗਏ ਤੂੰ ਸਾਰੀ ਜ਼ਿੰਦਗੀ ਨਸ਼ਾ ਨਹੀਂ ਕਰੇਗਾ ਇਹ ਚੰਗੇ ਪਾਸੇ ਲੱਗਾ ਰਹੇਗਾ ਕੋਈ ਗੱਲ ਨਹੀਂ ਤੂੰ ਇਹੀ ਠੀਕ ਹੈ ਜਿਵੇਂ ਉਹਨਾਂ ਨੇ ਕਹਿ ਦਿੱਤਾ ਉਵੇਂ ਹੀ ਠੀਕ ਹੈ ਮਾਂ ਲਈ ਇਹ ਫੈਸਲਾ ਲੈਣਾ ਬਹੁਤ ਔਖਾ ਹੁੰਦਾ ਵੀ ਮੇਰੇ ਬੱਚੇ ਦਾ ਵਿਆਹ ਨਹੀਂ ਹੋਣਾ ਪਰ ਮੇਰੀ ਮਾਂ ਨੇ ਮੈਨੂੰ ਰੋਕਿਆ ਹੀ ਕੋਈ ਗੱਲ ਨਹੀਂ ਕੀਤੀ ਜਿਵੇਂ ਹੈ ਠੀਕ ਖੁਸ਼ ਰਹਿਣਾ ਹਮੇਸ਼ਾ ਅਸੀਸਾਂ ਦੇਣੀਆਂ ਮੇਰੀ ਗੱਡੀ 'ਚ ਮੇਰੀ ਮਾਂ ਕਦੀ ਜ਼ਿੰਦਗੀ 'ਚ ਨਹੀਂ ਬੈਠੀ ਪਰ ਜਿੱਦਣ ਸਾਡੇ ਕੋਈ ਗੱਡੀ ਨਵੀਂ ਆਉਣੀ ਮੈਨੂੰ ਫੋਨ ਆਉਣਾ ਬਾਬਾ ਜੀ ਵਧਾਈ ਹੋਵੇ ਮੈਨੂੰ ਪਤਾ ਲੱਗਾ ਗੱਡੀ ਆਈ ਬੜੀ ਸੋਹਣੀ ਗੱਡੀ ਉਹਨੂੰ ਕੋਈ ਬਸ ਇੰਨਾ ਹੀ ਚਾਅ ਵੀ ਗੱਡੀ ਮੈਂ ਕਦੀ ਮੇਰੀ ਗੱਡੀ 'ਚ ਨਹੀਂ ਬੈਠੀ ਨਾ ਕਦੇ ਮੈਂ ਕਿਹਾ ਵੀ ਆ ਜਾ ਮੰਮੀ ਬਹਿ ਗੱਡੀ 'ਚ ਆ ਜਾ ਨਾ ਮੈਂ ਵਿਖਾਈ ਨਾ ਉਹਨੇ ਵੇਖੀ ਕਦੇ
ना कदे क्या भी मैनू भी गड्डी च पाओ कदे मैं भी वेखा मैनू भी जरा मैं भी वेखना कदे मैनू भी स्टेज ते चढ़ाओ कदे मैनू भी सरोफा दियो कदे मैनू भी स्टेज ते बुलाओ कदे नहीं किया कदे इदां दी इच्छा नहीं रखी जिवें दी टडरियां पिंड विच आई उवें ही रही सारी जिंदगी रुलदियां खुलदियां सारी जिंदगी कम करदियां मेहनत करदियां सारी जिंदगी लंघा दी सो मैं आप सारिआं नूं बेनती करदा ਇਹ ਬੰਦੇ ਉਹ ਸਮਝ ਸਕਦੇ ਜਿਨ੍ਹਾਂ ਦੀ ਹੈ ਨਹੀਂ ਜਿਨ੍ਹਾਂ ਦੀ ਮਾਂ ਹੈਗੀ ਉਹ ਵੀ ਸਮਝ ਸਕਦੇ ਤੇ ਮੈਂ ਤੁਹਾਨੂੰ ਬੇਨਤੀ ਕੀਤੀ ਸੀ ਆਪਣੀ ਮਾਂ ਨੂੰ ਗਲਵੱਕੜੀ ਪਾ ਕੇ ਕਿਹਾ ਕਰੋ ਮਾਂ ਮੈਂ ਤੈਨੂੰ ਬਹੁਤ ਪਿਆਰ ਕਰਦਾ ਨਹੀਂ ਤੇ ਮੁੜ ਕੇ ਤੁਸੀਂ ਪਛਤਾਉਂਦੇ ਰਹਿ ਜਾਣਾ ਵੀ ਯਾਰ ਮੈਂ ਜ਼ਿੰਦਗੀ 'ਚ ਕਿਉਂ ਨਹੀਂ ਕੀ ਆ ਜਿਹੜੇ ਬੱਚੇ ਕੈਨੇਡਾ ਗਏ ਆ ਨਾ ਹੁਣ ਪਤਾ ਲੱਗਦਾ ਰੋਟੀ ਮਾਂ ਦੀ ਯਾਦ ਆਉਂਦੀ ਹੈ ਜਦੋਂ ਉੱਥੇ ਆਪ ਪਕਾਉਣੀਆਂ ਪੈਂਦੀਆਂ ਫਿਰ ਪਤਾ ਲੱਗਦਾ ਮਾਵਾਂ ਚੀਜ਼ ਕੀ ਹੁੰਦੀਆਂ ਮਾਂ ਦੀ ਬਦ ਸੀਸ ਨਾ ਲਿਓ ਕਦੇ ਕਦੇ ਜ਼ਿੰਦਗੀ 'ਚ ਮਾਂ ਦਾ ਦਿਲ ਨਾ ਦਿਖਾਇਓ ਜੋ ਮਰਜ਼ੀ ਹੋ ਜਾਏ ਮਾਂ ਆਪਣੇ ਬੱਚੇ ਦਾ ਬੁਰਾ ਨਹੀਂ ਸੋਚਦੀ ਉਹਦੀਆਂ ਝਿੜਕਾਂ ਵਿੱਚ ਵੀ ਪਿਆਰ ਹੁੰਦਾ ਸੋ ਇਸ ਕਰਕੇ ਆਪਣੀ ਮਾਂ ਦਾ ਕਦੇ ਦਿਲ ਨਾ ਦਿਖਾਇਓ ਪਿਆਰ ਕਰਿਓ ਆਪਣੀ ਮਾਂ ਨੂੰ ਸੋ ਚਲੋ ਮੇਰੀ ਇਹ ਮੈਂਬਰੀ ਸੀ ਮੇਰਾ ਹੁਣ ਵੇਖੋ ਮੈਂ ਹੁਣ ਮੈਂ ਇੱਕ ਗੱਲ ਕਹਿੰਦਾ ਹੁੰਦਾ ਰੋਣਾ ਮਾੜਾ ਨਹੀਂ ਹੁੰਦਾ ਸਦਾ ਰੋਣਾ ਮਾੜਾ ਤੁਹਾਨੂੰ ਰੋਣਾ ਆਵੇ ਰੋ ਲਿਆ ਕਰੋ ਇਹੀ ਤੇ ਪ੍ਰੋਬਲਮ ਹੈ ਨਹੀਂ ਰੋਂਦੇ ਤਾਂ ਹੀ ਤੇ ਡਿਪਰੈਸ਼ਨ 'ਚ ਚਲੇ ਜਾਂਦੇ ਆ ਹੱਸਣਾ ਹੋਵੇ ਹੱਸਿਆ ਕਰੋ ਰੋਣਾ ਹੋਵੇ ਰੋਇਆ ਕਰੋ ਪਰ ਜੇ ਸਦਾ ਹੀ ਰੋਂਦਾ ਰਹੇਗਾ ਤੇ ਲੋਕ ਤੈਨੂੰ ਪਾਗਲ ਕਹਿਣਗੇ ਜੇ ਸਦਾ ਹੀ ਹੱਸਦਾ ਰਹੇਗਾ ਤਾਂ ਵੀ ਲੋਕ ਤੈਨੂੰ ਪਾਗਲ ਕਹਿਣਗੇ ਜਦੋਂ ਅੰਦਰ ਉਬਾਲਾ ਹੋਵੇ ਕੱਢਿਆ ਕਰੋ ਅੰਦਰੋਂ ਇਸੇ ਕਰਕੇ ਪ੍ਰੋਬਲਮ ਹੈ ਜਿਹੜੀ ਗੱਲ ਕਹਿਣੀ ਹੈ ਕਹਿਣੀ ਨਹੀਂ ਅੰਦਰ ਸਪਰੈਸ ਕਰ ਕਰਕੇ ਬੰਦਾ ਡਿਪਰੈਸ਼ਨ ਦਾ ਮਰੀਜ਼ ਹੋ ਜਾਂਦਾ ਮੈਂ ਪਿੰਡ ਆਇਆ ਮੈਂ ਕੱਲ ਪਰਸੋਂ ਦਾ ਨਾ ਜਦੋਂ ਮੈਂ ਪਿੰਡ ਲੰਘਦਾ ਘਰ ਸੜਕ ਵੇਖਦਾ ਰਾਹ ਵੇਖਦਾ ਮੇਰਾ ਦਿਮਾਗ ਉਸੇ ਵੇਲੇ ਚੱਲ ਪੈਂਦਾ ਇੱਥੇ ਇੱਥੇ ਹੁੰਦਾ ਸੀ ਇੱਥੇ ਘਰ ਸੀ ਇੱਥੇ ਜਾਈਦਾ ਸੀ ਇੱਥੇ ਖੇਤ ਉਹ ਦਿਸਦਾ ਸਾਰਾ ਕੁਝ ਚਲੋ ਮੇਰੇ ਅੰਦਰੋਂ ਸੀ ਨਿਕਲ ਗਿਆ ਤੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਆਪਣੀਆਂ ਮਾਵਾਂ ਨੂੰ ਪਿਆਰ ਕਰਨਾ ਹੈ ਜਿਉਂਦਿਆਂ ਦਾ ਸਤਿਕਾਰ ਕਰੋ ਮੁੜ ਕੇ ਉਹ ਵੇਲਾ ਫਿਰ ਹੱਥ ਨਹੀਂ ਆਉਂਦਾ ਮਾਵਾਂ ਠੰਡੀਆਂ ਛਾਵਾਂ ਛਾਵਾਂ ਕੌਣ ਕਰੇ ਜੋ ਜਰ ਸਕਦੀਆਂ ਜਾਵਾਂ ਮਾਵਾਂ ਦੁਖੜੇ ਕੌਣ ਜਰੇ ਜੋ ਮਾਵਾਂ ਜਰ ਸਕਦੀਆਂ ਕੋਈ ਨਹੀਂ ਜਰ ਸਕਦਾ